चलो मैं तो कोई ब्याह तो बुलांदा ही नहीं। मैं वाकई इतनी सोहनी हो जाऊंगी कि दिलजीत जी फिल्म कर लेंगे। चलो जी तरस आ गया तो कर लेंगे वो भी। तरस लेना पड़ा। अस्सलाम वालेकुम सत श्री अकाल। वालेकुम अस्सलाम सत श्री अकाल। की हाल है थोड़े? जी शुक्र है शुक्र फिट फाट तो सुनो। मैं हमेशा दी तरह वधिया थोड़ी सेहतमंद बस स्मार्ट होना चाहती हो नहीं रही पता नहीं की चल रहा। अच्छा मैंने दसो जी जी थोड़ी दुकान ते ऐसी कोई कीड़ी शै वा जड़ी मैं मुंह ते लावां ते मैं सोनी हो जावा लोग मुड़ मुड़ के मेरे अल देखन मैं जित्थों नंगा ऐसी कीड़ी शै वा? तानू जिद्दां दी वैरायटी चाहिए वो मिल जाएगी। तानू ਹੁਣ ਤੁਹਾਨੂੰ ਮੇਕਅਪ 'ਚ ਚਾਹੀਦੀ ਹੈ ਤੁਹਾਨੂੰ ਇੰਡੀਅਨ ਕੋਸਮੈਟਿਕਸ 'ਚ ਚਾਹੀਦੀ? ਮੇਕਅਪ ਤੋਂ ਬਗੈਰ ਮੈਂ ਇੰਨੀ ਡਰਾਉਣੀ ਤੁਹਾਨੂੰ ਮੈਂ ਕੀ ਦੱਸਾਂ। ਮੈਂ ਕਹਿੰਦੀ ਐਸੀ ਸ਼ੈ ਦਿਖਾਓ ਕਿ ਮੇਕਅਪ ਤੋਂ ਬਗੈਰ ਵੀ ਸੋਹਣੀ ਲੱਗਾ ਲੋਕ ਮੁੜ ਮੁੜ ਕੇ ਦੇਖਣ। ਫਿਰ ਤੁਸੀਂ ਇਸਤੇਮਾਲ ਕਰੋ ਇੰਡੀਅਨ ਕਰੀਮ। ਅੱਛਾ ਤੇ ਸਾਡੇ ਕੋਲ ਸਾਬਣ ਵੀ ਹੁੰਦਾ ਹੈ। ਅੱਛਾ ਤੇ ਇਹ ਦੋ ਚੀਜ਼ਾਂ ਇਸਤੇਮਾਲ ਕਰੋ ਉਹਨਾਂ ਦਾ ਵੀ ਬਹੁਤ ਅੱਛਾ ਰਿਜ਼ਲਟ ਹੈ। ਮੇਕਅਪ ਤੋਂ ਬਗੈਰ ਮੈਂ ਜਾਵਾਂ ਬਾਹਰ ਫਿਰ ਲੋਕ ਮੁੜ ਮੁੜ ਦੇਖਣਗੇ ਤੇ ਇਨਸ਼ਾਅੱਲਾ ਉਹ ਬਹੁਤ ਆਊਟ ਕਲਾਸ ਹੈ ਰਿਜ਼ਲਟ ਬਹੁਤ ਅੱਛਾ ਹੈ ਉਹਨਾਂ ਦਾ। रात नूं ही लानी ठीक हो। रात नूं ला के सुबह फिर वाला सोप इंडियन सोप है अंजलि ठीक हो। हाँ। गया इना मुंह धोना। हां फिर मैं सोने ये दो चीजें। हां और प्योर आयुर्वेदिक नहीं कोई केमिकल वाली आइटम नहीं। हां इंज दे हुंदे साबन है ना ठीक है। चलो ए ते पता चलदा यूज करके अपन देखदे हैं ना कि ये रिजल्ट कैसे दांता। अच्छा मैं वाकई इतनी सोनी हो जाऊंगी कि दिलजीत जी फिल्म कर लेंगे। चलो जी तरस आ गया तो कर लेंगे वो भी। तरस लेना पड़ा। ਪੈਗਾਮ ਦੋ ਤੁਸੀਂ ਵੀ। ਹਾਂ ਪੈਗਾਮ ਦੋ ਤੁਸੀਂ ਵੀ। ਉਹ ਕਰਨਗੇ ਕਿਉਂ ਨਹੀਂ ਕਰਨਗੇ? ਤੁਸੀਂ ਜਿੱਥੇ ਆਏ ਹੋ ਅਰਦਾਸ ਕਰੋ ਗੁਰਦੁਆਰੇ ਜਾਓ ਤੇ ਸਾਰਿਆਂ ਕੋ ਕਰਾਣੀ ਮੈਂ ਅਰਦਾਸ ਤੇ ਇਨਸ਼ਾਅੱਲਾ ਉਹ ਕਰਨਗੇ ਜ਼ਰੂਰ ਕਰਨਗੇ ਕਿਉਂ ਨਹੀਂ ਕਰਨਗੇ। ਤੁਹਾਨੂੰ ਕੀ ਲੱਗਦਾ ਕੈਸੀ ਮੂਵੀ ਬਣੇਗੀ? ਮੂਵੀ ਸਪੈਸ਼ਲੀ ਮੈਂ ਤਾਂ ਇਹ ਕਹਾਂਗਾ ਕਿ ਕੋਈ ਨਨਕਾਣਾ ਸਾਹਿਬ ਦਾ ਵੀ ਸ਼ਾਰਟ ਵਿੱਚ ਆਵੇ। ਅੱਛਾ ਉਸ ਤੋਂ ਇਲਾਵਾ ਮਤਲਬ ਸਾਡੇ ਪਾਕਿਸਤਾਨ ਦਾ ਵੀ ਵਿੱਚ ਆਵੇ ਔਰ ਮੂਵੀ ਅੱਛੀ ਬਣੇਗੀ। ਦਲਜੀਤ ਦੋਸਾਂਝ ਨੇ ਤੇ ਫਿਰ ਤੇ ਮੂਵੀ ਅੱਛੀ ਬਣੀ ਹਿੱਟ ਹੋਏਗੀ। ਹਾਂ ਹਾਂ ਜ਼ਰੂਰ ਇਹ ਤੇ ਚੰਗੀ ਗੱਲ ਆ। ਤੇ ਇੱਥੇ ਸਾਰੇ ਤੁਸੀਂ ਰਲ ਮਿਲ ਕੇ ਪਿਆਰ ਨਾਲ ਰਹਿੰਦੇ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਨਾ? ਕੋਈ ਇਸ਼ੂ ਨਹੀਂ ਹੈ। ਲੋਕ ਕਹਿੰਦੇ ਨੇ ਉਧਰੋਂ ਇੰਡੀਆ ਤੋਂ ਆ ਕੇ ਲੋਕ ਇੱਥੇ ਕਹਿੰਦੇ ਨੇ ਕਿ ਕੀ ਕਿੱਦਾਂ ਦੇ ਰਹਿੰਦੇ ਹੋ ਤੁਸੀਂ ਕੀ ਸਿਸਟਮ ਹੈ ਕੀ ਨਹੀਂ ਲੇਕਿਨ ਬਹੁਤ ਸਕੂਨ ਹੈ। ਤੁਸੀਂ ਆਓ ਤੁਸੀਂ ਵੇਖੋ ਇੱਥੇ ਬਹੁਤ ਸਕੂਨ ਹੈ ਕੋਈ ਇਸ਼ੂ ਨਹੀਂ। ਚੜਦਾ ਪੰਜਾਬ ਦੇ ਲੋਕ ਕਿਉਂਕਿ ਜ਼ਿਆਦਾ ਵੇਖਦੇ ਉਹਨਾਂ ਨੂੰ ਤੁਸੀਂ ਕੋਈ ਇਸ ਹਵਾਲੇ ਨਾਲ ਪੈਗਾਮ ਦੇਣਾ ਚਾਹੋ ਕਿੰਨੀ ਪਿਆਰ ਹੈਗਾ ਵਾ ਸਾਡੇ ਵਿੱਚ ਤੁਸੀਂ ਆਓ। ਸੋਸ਼ਲ ਮੀਡੀਆ ਤੇ ਲੋਕ ਵੇਖਦੇ ਨੇ ਨਾ ਤੇ ਉਹਦੇ ਵਿੱਚ ਉਹਨਾਂ ਨੂੰ ਇਹੀ ਲੱਗਦਾ ਕਿ ਇੱਥੇ ਨਹੀਂ ਹੈਗਾ ਅਮਨ ਲੇਕਿਨ ਜਦੋਂ ਉਹ ਇੱਥੇ ਆਉਂਦੇ ਨੇ ਤੇ ਮਤਲਬ ਖੁਸ਼ ਹੋ ਕੇ ਜਾਂਦੇ ਨੇ ਇੱਥੋਂ। ਜਦੋਂ ਵਾਪਸ ਇੰਡੀਆ ਜਾਂਦੇ ਨੇ ਤਾਂ ਖੁਸ਼ ਹੋ ਕੇ ਜਾਂਦੇ ਨੇ। ਤੁਸੀਂ ਕਦੀ ਗਏ ਹੋ? ਮੈਂ ਆਪ ਤੇ ਗਿਆ ਨਹੀਂ ਲੇਕਿਨ ਜਾਵਾਂਗਾ ਜ਼ਰੂਰ। ਜਾਣਾ ਇਰਾਦਾ ਜ਼ਰੂਰ ਜਾਣਾ ਹੈ ਜ਼ਰੂਰ। ਠੀਕ ਹੈ ਉੱਥੇ ਰਿਸ਼ਤੇਦਾਰ ਆਪਣੇ ਹੈਗੇ? ਰਿਸ਼ਤੇਦਾਰ ਤੇ ਚਲੋ ਇਹਨੇ ਖਾਸ ਨਹੀਂ ਹੈਗੇ ਲੇਕਿਨ ਸਾਡੇ ਗੁਰਦੁਆਰੇ ਨੇ ਜਿਨ੍ਹਾਂ ਦਾ ਯਾਤਰਾ ਬਹੁਤ ਜ਼ਰੂਰੀ ਹੈ ਸਾਡੇ। ਹਾਂ ਇਹ ਤੇ ਵਧੀਆ ਜੀ। ਚਲੋ ਜੀ ਸ਼ੁਕਰੀਆ ਜੀ ਵਧੀਆ ਹੋ ਗਿਆ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਰਦਾਰ ਜੀ ਕਿੱਥੋਂ ਆਏ ਤੁਸੀਂ? ਅਸੀਂ ਕੈਨੇਡਾ ਤੋਂ ਟੋਰਾਂਟੋ ਤੋਂ ਆਏ ਹਾਂ। ਬੜੇ ਸਾਲਾਂ ਤੋਂ ਤੇ ਅਸੀਂ ਇਹ ਬੜੇ ਸੁਪਨਾ ਸੀ ਵੀ ਇਹ ਧਰਤੀ ਤੇ ਜਾ ਕੇ ਅਵਾਮ ਨੂੰ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਤੇ ਸਿੱਖਾਂ ਨੂੰ ਮਿਲਾਂਗੇ ਜੋ ਸਾਨੂੰ ਹਰ ਟਾਈਮ ਬਹੁਤ ਇੰਤਜ਼ਾਰ ਕਰਦੇ ਆ ਤੇ ਪਿਆਰ ਕਰਦੇ ਆ। ਸਾਨੂੰ ਬਹੁਤ ਵਧੀਆ ਲੱਗਾ। ਓਬਾਮ ਬਹੁਤ ਪਿਆਰ ਕਰਦੀ ਆ ਤੇ ਕਈ ਵਾਰ ਕਹਿੰਦੇ ਵੀ ਤੁਸੀਂ ਛੱਡੋ ਇੱਧਰ ਇੰਗਲੈਂਡ ਅਮਰੀਕਾ ਇੱਥੇ ਪਾਕਿਸਤਾਨ ਹੀ ਆ ਜਾਓ। ਅੱਛਾ ਅੱਛਾ ਤੇ ਕੋਈ ਸਾਡੀਆਂ ਵੀ ਮਜਬੂਰੀਆਂ ਨੇ ਪਰਿਵਾਰ ਸਮੇਤ ਅਸੀਂ ਰਹਿੰਦੇ ਹਾਂ ਉੱਧਰ ਕੰਮ ਕਾਜ ਬੜੇ ਸਾਲਾਂ ਤੋਂ ਮੈਨੂੰ 25 ਸਾਲ ਹੋ ਗਏ ਉੱਥੇ ਰਹਿੰਦਿਆਂ ਨੂੰ
ਤੇ ਅਸੀਂ ਬੜੇ ਸਾਰੇ ਉੱਥੇ ਰਲ ਕੇ ਰਹਿੰਦੇ ਹਾਂ, ਪਾਕਿਸਤਾਨੀ ਵੀਰ ਹੋਰ ਕੰਟਰੀਆਂ ਦੇ ਜਿਹੜੇ ਹੈਗੇ ਆ ਰਲ ਮਿਲ ਕੇ ਸਾਰੇ, ਬਹੁਤ ਇੱਥੇ ਵੀ ਬਹੁਤ ਆਵਾਮ ਵਾਲੀ ਪਿਆਰ ਆ, ਸਤਿਕਾਰ ਆ, ਥੋੜ੍ਹਾ ਜਿਹਾ ਹੋਰ ਵਧੀਆ ਲੱਗਾ, ਜ਼ਿਆਦਾ ਜਿਹੜੀ ਖੁਸ਼ੀ ਰੱਖੀ ਮੀਤ ਤੋਂ ਜ਼ਿਆਦਾ ਮਿਲੀ। ਕਿੰਨੇ ਦਿਨ ਹੋ ਗਏ ਤੁਸੀਂ ਇੱਥੇ ਆਏ? ਅਸੀਂ ਇੱਥੇ 3 ਕੁ ਦਿਨ ਹੋ ਗਏ ਆ, ਤੇ ਰਾਣਾ ਜੀ ਹੁਣੀ ਨਾਲ ਸਾਡੇ ਭਾਜੀ ਆਏ ਸੀ, ਸਾਨੂੰ ਘੁਮਾ ਰਹੇ ਨੇ, ਇਹਨਾਂ ਨਾਲ ਬਹੁਤ ਪ੍ਰੇਮ ਪਿਆਰ ਸਾਡਾ। ਹਾਂਜੀ, ਅੱਛਾ, ਕਿਤੇ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਕਿਹਾ ਸੀ ਪਾਕਿਸਤਾਨ ਆ ਜਾਓ ਛੱਡ ਕੇ ਕੈਨੇਡਾ? ਨਹੀਂ, ਇਹਨਾਂ ਨੇ ਨਹੀਂ ਕਿਹਾ, ਉਦਾਂ ਹੀ ਬਹੁਤ ਇਹਨਾਂ ਦਾ ਕਹਿਣਾ ਬਣਦਾ ਵੀ ਨਹੀਂ ਸੀ, ਇਹਨਾਂ ਨੇ ਬੋਲ ਦੇਣਾ ਸੀ। ਨਹੀਂ ਨਹੀਂ, ਇਹਨਾਂ ਦਾ ਬਹੁਤ ਪਿਆਰ ਆ, ਧੰਨਵਾਦ ਇਹਨਾਂ ਦਾ ਵੀ ਜਿਹੜਾ ਇੱਥੇ ਸਾਨੂੰ ਦਿੱਤਾ, ਬਾਕੀ ਕਮੇਟੀ ਦਾ ਵੀ ਸਾਨੂੰ ਮੌਕਾ ਦਿੱਤਾ ਇੱਥੇ ਕੈਨੇਡਾ ਆਉਣ ਦਾ, ਕੈਨੇਡਾ ਤੋਂ। ਸਹੀ, ਤੇ ਸਾਨੂੰ ਇਮੀਗ੍ਰੇਸ਼ਨ ਵੇਲੇ ਵੀ ਨਹੀਂ ਕੋਈ ਮੁਸ਼ਕਲ ਮਿਲੀ, ਉਸ ਤਰ੍ਹਾਂ ਵੀ ਸਾਨੂੰ ਬਹੁਤ ਡਰਾਇਆ ਗਿਆ ਵੀ ਪਾਕਿਸਤਾਨ ਜਾਇਓ ਨਾ, ਉੱਥੇ ਤੁਹਾਨੂੰ ਕੋਈ ਖੋਲੂਗਾ, ਕੁਛ ਇਹ ਹੋ ਜੂਗਾ ਉਹ ਹੋ ਜੂਗਾ, ਪਰ ਇੱਥੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੀ ਆਵਾਮ ਬਹੁਤ ਪਿਆਰ ਕਰਦੀ ਆ, ਅਤੇ ਤੁਹਾਡਾ ਵੀ ਅਸੀਂ ਚੈਨਲ ਰੋਡ ਸ਼ੋਅ ਦੇਖਦੇ ਰਹਿੰਦੇ ਹਾਂ, ਤੁਸੀਂ ਵੀ ਫੈਮਿਲੀ ਪ੍ਰੋਗਰਾਮ ਹੁੰਦਾ ਤੁਹਾਡਾ, ਸਾਰੇ ਪਰਿਵਾਰ ਬੱਚੇ ਬਹਿ ਕੇ ਦੇਖਦੇ ਆ ਜੀ, ਅਤੇ ਬਹੁਤ ਵਧੀਆ ਲੱਗਾ ਜੀ ਤੁਸੀਂ। ਖੈਰ ਕੋਈ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੇ ਆਣਾ ਸੀ, ਉਹਨਾਂ ਦਿਲ ਕਰ ਰਿਹਾ ਸੀ। ਅੱਛਾ ਨਾ, ਇੱਕ ਪੈਗਾਮ ਤੁਸੀਂ ਮੇਰੇ ਵੱਲੋਂ ਦੇਣਾ ਦਿਲਜੀਤ ਦੁਸਾਂਝ ਨੂੰ। ਅੱਛਾ, ਤੁਸੀਂ ਕਹਿਣਾ ਕਿ ਬਸ ਕਰੋ ਹੁਣ, ਯਾਦ ਕਰੋ ਵਾਦਾ, ਕਰੋ ਫਿਲਮ। ਠੀਕ ਹੈ, ਦੋ ਪੈਗਾਮ। ਮੈਂ ਦਿਲਜੀਤ ਦੁਸਾਂਝ ਨੂੰ ਇਹੀ ਕਹਿਣਾ ਚਾਹੁੰਦਾ ਜੀ, ਇਹ ਕਹਿੰਦੇ ਵੀ ਜਿਹੜਾ ਵਾਦਾ ਸਾਡੇ ਨਾਲ ਕੀਤਾ ਸੀ ਤੇ ਉਹਨੂੰ ਪੂਰਾ ਕਰੋ, ਵੀ ਇੱਕ ਫਿਲਮ ਸਾਡੇ ਨਾਲ ਕਰੋ, ਜੇ ਕਿਤੇ ਵੀ ਦਿਲਜੀਤ ਦੁਸਾਂਝ ਸਾਡੇ ਨਾਲ ਨਹੀਂ ਮੇਰੇ ਨਾਲ। ਅੱਛਾ ਜੀ, ਇਹਨਾਂ ਦੇ ਨਾਲ ਜ਼ਰੂਰ ਕਰਿਓ, ਕਿਤੇ ਵੀ ਇਹਨਾਂ ਦੇ ਨੰਬਰ ਤੁਹਾਡੇ ਚੈਨਲ ਤੇ ਮਿਲ ਜਾਣਗੇ, ਈਮੇਲ, ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਕਰ ਲਾਂਗੇ, ਇਹ ਕਰ ਲੈਣਗੇ, ਤੇ ਜ਼ਰੂਰ ਇਹਨਾਂ ਨਾਲ ਤੁਸੀਂ ਲਿੰਕ ਬਣਾਇਓ ਜੇ ਕਿਤੇ ਹੋ ਸਕਦਾ ਜੀ। ਬਹੁਤ ਧੰਨਵਾਦ, ਮਿਹਰਬਾਨੀ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਰਦਾਰ ਜੀ ਕੀ ਕਰਦੇ ਹੋ ਤੁਸੀਂ? ਮੈਂ ਜੀ ਹਕਮਤ ਕਰਦਾ। ਹਕਮਤ ਕਰਦਾ? ਜੀ ਜੀ ਜੀ। ਮਤਲਬ ਹਕੀਮ? ਹਕੀਮ ਜੀ। ਹਕੀਮ, ਅੱਛਾ, ਤੇ ਤੁਸੀਂ ਜੰਪਾਲ, ਤੁਹਾਡੀ ਪਾਕਿਸਤਾਨ? ਪਾਕਿਸਤਾਨ ਜੀ। ਅਸਲ ਵਿੱਚ ਮੇਰਾ ਬਿਲੋਂਗ ਹੈ ਕੇਪੀ ਤੋਂ, ਮੈਂ ਕੇਪੀ ਤੋਂ ਬਿਲੋਂਗ ਕਰਦਾ, ਹਾਲਾਂਕਿ ਜਿਹੜਾ ਸੇਫ ਹੀ ਰਿਹਾ ਹੈ ਨਾ ਉਹ ਪੰਜਾਬ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਸੇਫ ਹੈ, ਉਹ ਪਾਸੇ ਲੋਕ ਸੇਫ ਨਹੀਂ ਸਮਝਦੇ, ਲੇਕਿਨ ਜਿਹੜਾ ਸੇਫ ਕੇਪੀ ਹੈ ਮੈਂ ਉਸ ਤੋਂ ਸੇਫ ਇਲਾਕਾ ਪਾਕਿਸਤਾਨ ਵਿੱਚ ਨਹੀਂ ਵੇਚਿਆ। ਅੱਛਾ ਅੱਛਾ, ਤੁਹਾਨੂੰ ਉਹ ਸੇਫ ਲੱਗਦਾ? ਹਾਂਜੀ, ਸਹੀ ਹੈ। ਅੱਛਾ ਜੀ, ਕਿਉਂਕਿ ਮੇਰੀ ਪੈਦਾਇਸ਼ ਉੱਧਰ ਦੀ ਹਾਂ, ਪਸ਼ਤੋ ਆਉਂਦੀ ਹੋਣੀ, ਪਸ਼ਤੋ ਵੀ ਆਉਂਦੀ ਹੈ। ਨਾ ਮੈਨੂੰ ਇਹ ਦੱਸੋ, ਮੈਂ ਦੇਖਿਆ ਕਿ ਜਿਹੜੇ ਸਰਦਾਰ ਹੁੰਦੇ ਨਾ, ਮਤਲਬ ਪੰਜਾਬੀ ਬੋਲਦੇ ਆ ਨਾ, ਪਸ਼ਤੋ ਕਿਉਂ ਬੋਲਦੇ? ਅਸਲ ਦੇ ਵਿੱਚ ਹੋਇਆ ਇਹ ਸੀ, ਜਦੋਂ ਪਾਰਟੀਸ਼ਨ ਹੋਇਆ ਉਸ ਤੋਂ ਬਾਅਦ ਅਸੀਂ ਚਲੇ ਗਏ, ਅਸੀਂ ਪਾਕਿਸਤਾਨ ਨਹੀਂ ਚਾਹੁੰਦਾ, ਨਹੀਂ ਚੜ੍ਹਨਾ ਚਾਹੁੰਦਾ ਸੀ, ਅਤੇ ਫਿਰ ਅਸੀਂ ਗਏ ਕੇਪੀ। ਅੱਛਾ, ਹਾਂ, ਕੇਪੀ ਕੇ ਗਏ ਹਾਂ ਪਾਰਟੀਸ਼ਨ ਤੋਂ ਪਹਿਲੇ। ਅੱਛਾ, ਹਾਂ, ਪਾਰਟੀਸ਼ਨ ਦੇ ਦੌਰਾਨ ਇੱਥੇ ਹੱਲਾ ਗੁੱਲਾ ਹੋਇਆ, ਫਿਰ ਉਹ ਪਸ਼ਤੋ ਆਉਂਦੀ ਤੁਹਾਨੂੰ? ਹਾਂ, ਬੇਸਿਕ ਮੇਰੇ ਪੈਦਾਇਸ਼ ਉੱਥੋਂ। ਅੱਛਾ, ਪਸ਼ਤੋ ਆਉਂਦੀ ਤੁਹਾਨੂੰ? ਪਸ਼ਤੋ ਵੀ ਆਉਂਦੀ। ਪਸ਼ਤੋ ਦੇ ਵਿੱਚ ਤੁਸੀਂ ਮੇਰੀਆਂ 3 ਤਰੀਫਾਂ ਕਰਨੀਆਂ, ਤੁਹਾਨੂੰ ਸਜ਼ਾ, ਝੂਠੀਆਂ ਕਰਨੀਆਂ ਪੈਣੀਆਂ ਨਾ। ਜੀ ਜੀ, 3 ਤਰੀਫਾਂ ਕਰੋ ਮੇਰੀਆਂ। ਜੀ ਜੀ ਜੀ, ਕਰੋ ਪਸ਼ਤੋ ਚ। ਮਾਸ਼ਾਅੱਲਾ, ਤਾਸੂ ਦੇਰ ਨਾਨਾ ਕੇ, ਤਾਸੂ ਦੇਰ ਖੈ ਇਨਸਾਨੀਅਤ ਵਾਲੇ ਇਨਸਾਨਾਂ ਨੂੰ ਸ਼ਰਮੀ ਨਾ ਕਰੇ। ਪਾਕਿਸਤਾਨੀ ਅੱਛਾ, ਇਹੀ ਕਹਿਣਾ ਸੀ ਫਿਰ, ਉਹ ਪੰਜਾਬੀ 'ਚ ਸਹੀ ਸੀ। ਅੱਛਾ ਚਲੋ, ਇੱਕ ਪੈਗਾਮ ਤੁਸੀਂ ਮੇਰੇ ਵੱਲੋਂ ਦੇਣਾ ਜੀ ਦਿਲਜੀਤ, ਦਿਲਜੀਤ ਭਾਜੀ ਨੂੰ। ਹਾਂਜੀ, ਉਹਦਾ ਤਾਂ ਮੈਂ ਆਪ ਹੀ ਬੜਾ ਫੈਨ ਹਾਂ, ਲੇਕਿਨ ਤੁਹਾਡੇ ਤਰਫੋਂ ਮੈਂ ਹੀ ਦੇਵਾਂਗਾ, ਇਹ ਸਾਡੇ ਬਹੁਤ ਹੀ ਮੌਜੂਦ ਨੇ, ਪਿਆਰ ਕਰਨ ਵਾਲੇ ਨੇ, ਸਰਦਾਰਾਂ ਨੂੰ ਪਿਆਰ ਕਰਨ ਵਾਲੇ ਨੇ, ਅਤੇ ਭਾਜੀ ਤੁਹਾਨੂੰ ਸੁਣ ਲਓ ਕੀ ਦੇਣਾ ਵਾ। ਭਾਜੀ ਤੁਹਾਨੂੰ ਰਿਕੁਐਸਟ ਹੈ ਕਿ ਤੁਹਾਡੀ ਫਿਲਮ ਜਿੰਨੀ ਜਲਦੀ ਆ ਜਾਵੇ ਤੇ ਚੰਗੀ ਗੱਲ ਹੈ, ਕਿਉਂਕਿ ਸਾਨੂੰ ਬੜਾ ਇੰਤਜ਼ਾਰ ਰਹਿੰਦਾ ਤੁਹਾਡੀ ਫਿਲਮ ਦਾ,
ਤੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਜਿੰਨਾ ਜਲਦੀ ਹੋ ਸਕੇ ਆਪਣੀ ਫਿਲਮ ਰਿਲੀਜ਼ ਕਰ ਲਈ ਅਤੇ ਮੈਡਮ ਜੀ ਨੂੰ ਵੀ ਬਹੁਤ ਜਲਦੀ ਹੈ ਇਹਦੇ ਵਾਸਤੇ ਦੋ ਤਿੰਨ ਡੇਢ ਤਾਰੀਖ ਪਹਿਲੇ ਰਿਲੀਜ਼ ਕਰ ਲਈ ਨਹੀਂ ਅਗਲੇ ਬਸ 15 ਦਿਨ ਦਾ ਰਹਿ ਗਿਆ ਕੰਮ ਫਿਰ ਉਸ ਤੋਂ ਬਾਅਦ ਇਹ ਵੀ ਤੇ ਤੁਸੀਂ ਬੱਲੀ ਦਾ ਬੱਕਰਾ ਬਣਿਆ ਪਿਆ ਹੈ ਬਸ ਥੋੜੇ ਹੀ ਰਹਿ ਗਏ ਤੁਹਾਡਾ ਹੋ ਗਿਆ ਵਿਆਹ ਨਹੀਂ ਨਹੀਂ ਇਹਨਾਂ ਦਾ ਦੂਰ ਹਲੇ ਹਲੇ ਇਹਨਾਂ ਦੇ ਦੂਰ ਹਾਂ ਵੱਡਾ ਕੌਣ ਤੁਸੀਂ ਹੋ ਜਾਂ ਇਹ ਵੱਡਾ ਉਹ ਠੀਕ ਇੱਕ ਦੂਜੇ ਨੂੰ ਕਹਿ ਇਹ ਵੱਡਾ ਇਹ ਵੱਡਾ ਤੁਸੀਂ ਵੱਡੇ ਹੋ ਇਹ ਵੱਡਾ ਹਾਂ ਲੱਗਦੇ ਨੇ ਨਿੱਕੇ ਲੱਗਦੇ ਆ ਇਹਦੀ 35 ਸਾਲ ਉਮਰ ਨਹੀਂ ਨਹੀਂ 35 ਸਾਲ ਵੀ ਨਹੀਂ ਅੱਛਾ ਨਵੇਂ ਉੱਠ ਕੇ ਆ ਜਾਓ 18 ਸਾਲ ਨਹੀਂ ਨਹੀਂ 24 ਸਾਲ ਅੱਛਾ 24 ਸਾਲ ਰਿਸ਼ਤੇਦਾਰਾਂ ਚ ਬਾਹਰ ਫਿਲਹਾਲ ਤੇ ਬਾਹਰ ਦੇ ਲੋਕ ਨੇ ਬੜੇ ਸਾਦਾ ਜੇ ਲੋਕ ਮੈਂ ਜੇ ਯੂਟਿਊਬ ਤੇ ਨਾ ਦੇਖੂਗੇ ਕਰਨੀ ਸ਼ਰੀਫ ਨਹੀਂ ਬਸ ਬਿਜ਼ਨਸ ਵਿੱਚ ਬਿਜ਼ੀ ਹੋਈਦਾ ਜਿਆਦਾ ਕੰਮ ਚ ਪਾਕਿਸਤਾਨ ਆਓ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰੋ ਤੇ ਅਬੀਰਾ ਜੀ ਨਾਲ ਲਾਜ਼ਮੀ ਇੱਕ ਮੂਵੀ ਬਣਾਉਣ ਦਾ ਮੌਕਾ ਦਿਓ ਅਬੀਰਾ ਜੀ ਨੂੰ ਨਹੀਂ ਉਹਨਾਂ ਨੂੰ ਮੌਕਾ ਮਿਲੇ ਨਹੀਂ ਹੁਣ ਉਹ ਸਟਾਰ ਉਹ ਵੱਡੇ ਨੇ ਤੁਸੀਂ ਉਹ ਕਹਿਣ ਚ ਤੁਹਾਡਾ ਕੀ ਜਾਂਦਾ ਵਾ ਹਾਂ ਅੱਛਾ ਠੀਕ ਹੈ ਅਬੀਰ ਜੀ ਤੁਹਾਨੂੰ ਆਪਣੀ ਮੂਵੀ ਚ ਮੌਕਾ ਦਿੰਦੇ ਨੇ ਤੇ ਤੁਸੀਂ ਆਓ ਲਾਜ਼ਮੀ ਤੇ ਅਬੀਰ ਜੀ ਨਾਲ ਆਪਣਾ ਮੂਵੀ ਚ ਲਾਜ਼ਮੀ ਪਾਰਟਿਸਿਪੇਟ ਉਹਨਾਂ ਨੇ ਦੇਣਾ ਸੀ ਮੌਕਾ ਜਾਂ ਮੈਂ ਉਹੀ ਗੱਲ ਮੈਂ ਤਾਂ ਕਹਿ ਰਿਹਾ ਨਾ ਵੱਡੇ ਤੇ ਉਹ ਨੇ ਨਾ ਉਹ ਸਟਾਰ ਤੇ ਉਹ ਨੇ ਰਿਸ਼ਤੇ ਜੇ ਬਣਨਾ ਹੈ ਨਾ ਰਸਤੇ ਦੇ ਵਿੱਚ ਉਹ ਇਸ ਤੋਂ ਵੱਡੇ ਆ ਮੈਂ ਹਾਂ ਪੇਗਾਂ ਪੋਨੇ ਫਿਲਮ ਹੀ ਬਣਾਣੀ ਆ ਬਣਾ ਦੇ ਫਿਲਮ ਕਿਹੜੀ ਬਣਾਣੀ ਆ ਹਾਂਜੀ ਫਿਲਮ ਦਾ ਕੋਈ ਨਾਮ ਸੋਚਿਆ ਕਿ ਨਹੀਂ ਹਲੇ ਤੇ ਇਹੀ ਸੋਚ ਲੈਣ ਕਿ ਫਿਲਮ ਕਰਨੀ ਵੀ ਆ ਕਿ ਨਹੀਂ ਤੁਸੀਂ ਪਹਿਲੇ ਸੋਚੋ ਤੇ ਸਹੀ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਵਾਕੀ ਤੁਸੀਂ ਫਿਲਮ ਬਣਾਣੀ ਹੈ ਹਾਂ ਉਹਨਾਂ ਨੂੰ ਪਤਾ ਹੋਵੇ ਸਤਿ ਸ੍ਰੀ ਅਕਾਲ ਜੀ ਕਿੱਦਾਂ ਜੀ ਵਧੀਆ ਤੁਸੀਂ ਦੋ ਹਾਂਜੀ ਮੈਂ ਵੀ ਵਧੀਆ ਤੁਸੀਂ ਕੀ ਕੰਮ ਕੀ ਕਰਦੇ ਹੋ ਮੇਰਾ ਕਾਸਮੈਟਿਕ ਦਾ ਕੰਮ ਹੈ ਕਾਸਮੈਟਿਕ ਦਾ ਕੰਮ ਹਾਂ ਅੱਛਾ ਬੜੀ ਲੋਕ ਬੜੀ ਸ਼ੌਕ ਨਾਲ ਲਾਉਂਦੇ ਆ ਕਿਉਂਕਿ ਤਸਵੀਰ ਮੈਂ ਵੱਡੀ ਸਾਰੀ ਲਾਈ ਨਾ ਉਹਨਾਂ ਦੀ ਕਿਉਂਕਿ ਮੇਰਾ ਵੀ ਕੁੜੀਆਂ ਵੱਲ ਆਓ ਤੁਸੀਂ ਕੁੜੀਆਂ ਵੱਲ ਆਈ ਆਓ ਤੁਸੀਂ ਵੀ ਅੱਛਾ ਮਤਲਬ ਤੁਸੀਂ ਸ਼ਰਮੀਲੇ ਟਾਈਪ ਦੇ ਹੋ ਸ਼ਰਮਾਉਂਦੇ ਹੋ ਚੱਕਦੇ ਹੋ ਨਹੀਂ ਯੋ ਸ਼ਰਮਾਣਾ ਨਹੀਂ ਹਾਂ ਦੇਖਾ ਚੱਕਦੇ ਨਹੀਂ ਤੇ ਐਵੇਂ ਨਾਟਕ ਕਰ ਰਹੇ ਆ
ਸ਼ਰਮਾਂਦਾ ਕਿ ਮੈਂ ਬਹੁਤ ਸ਼ਰਮਾਂਦਾ ਵਾਂ ਤੇ ਸ਼ਰੀਫ ਹੈ ਕਿ ਨਹੀਂ ਮੈਂ ਸ਼ਰੀਫ ਹੀ ਹਾਂ ਅੱਛਾ ਸ਼ਰੀਫ ਅੱਛਾ ਖੈਰ ਮਜ਼ਾਕ ਕਰ ਰਹੇ ਸੀ ਆਪਾਂ ਚਲੋ ਹੁਣ ਸੀਰੀਅਸ ਹੋ ਜਾਂਦੇ ਹਾਂ ਠੀਕ ਹੈ ਦੱਸੋ ਤੁਸੀਂ ਇੱਕ ਪੈਗਾਮ ਦੇਣਾ ਵਾ ਚੜ੍ਹਦਾ ਪੰਜਾਬ ਦੇ ਲੋਕਾਂ ਨੂੰ ਹੈਨਾ ਜਿਹੜੇ ਲੋਕ ਘਬਰਾਉਂਦੇ ਆਉਂਦੇ ਨਹੀਂ ਆ ਨਾ ਡਰਦੇ ਆ ਕਿ ਹਾਏ ਅਸੀਂ ਪਾਕਿਸਤਾਨ ਜਾਵਾਂਗੇ ਪਤਾ ਨਹੀਂ ਸਾਡੇ ਨਾਲ ਕੀ ਹੋਏਗਾ ਲੋਕ ਕੀ ਕਰਨਗੇ ਜ਼ਰਾ ਦੱਸੋ ਕਿ ਅਸੀਂ ਸਾਰੇ ਰਲ ਮਿਲ ਕੇ ਪਿਆਰ ਨਾਲ ਰਹਿੰਦੇ ਹਾਂ ਨਹੀਂ ਅਸੀਂ ਮੈਂ ਅਲੱਗੇ ਅੱਗੇ ਵੀ ਮੈਂ ਦੱਸਿਆ ਕਿ ਮੈਂ ਦਿਲਜੀਤ ਦੀ ਤਸਵੀਰ ਆਈ ਹੈ ਲੋਕ ਬੜੇ ਸ਼ੌਕ ਨਾਲ ਆਏ ਕਿ ਤੁਸੀਂ ਉੱਥੇ ਆਇਓ ਬੜੇ ਪਿਆਰ ਨਾਲ ਮਿਲਦੇ ਆ ਸਾਨੂੰ ਇਨਵਾਈਟ ਕਰਦੇ ਆ ਕਹਿੰਦੇ ਸਾਨੂੰ ਬੜਾ ਚਾਅ ਉੱਧਰ ਦੇ ਲੋਕਾਂ ਨਾਲ ਮਿਲ ਕੇ ਗੱਪਸ਼ਪ ਲਈਏ ਪੁੱਛੀਏ ਕੀ ਹੁੰਦਾ ਕੀ ਨਹੀਂ ਹੁੰਦਾ ਸਾਨੂੰ ਤਾਂ ਐਸੇ ਫੀਲ ਨਹੀਂ ਹੋਇਆ ਕਿ ਉਹ ਸਾਡੇ ਨਾਲ ਕੋਈ ਜ਼ਿਆਦਤੀ ਕਰਨਗੇ ਜਾਂ ਸਾਨੂੰ ਡਰਾਏਗੇ ਬਗੈਰ ਮਤਲਬ ਕਿ ਇਸ ਮੌਜੂ 'ਤੇ ਆਉਂਦੇ ਆ ਕਿ ਤੁਸੀਂ ਸ਼ਾਇਦ ਉੱਥੋਂ ਆਏ ਹੋ ਮਤਲਬ ਕਿ ਅਸੀਂ ਇੱਥੇ ਰਹਿੰਦੇ ਹਾਂ ਨਨਕਾਣਾ ਸਾਹਿਬ ਤੋਂ ਗਏ ਹਾਂ ਉੱਥੇ ਸ਼ੋਪ ਬਣਾਈ ਹੈ ਮੈਂ ਤਸਵੀਰ ਵੀ ਲਾਈ ਹੈ ਦਿਲਜੀਤ ਦੇ ਸਾਹਮਣੇ ਦੀ ਉਹ ਬੜੇ ਸ਼ੌਕ ਨਾਲ ਆਉਂਦੇ ਆ ਕਿ ਤੁਸੀਂ ਉੱਥੇ ਆਏ ਹੋ ਸਾਨੂੰ ਬੜਾ ਚਾਹ ਤੁਹਾਡੇ ਨਾਲ ਗੱਪਸ਼ਪ ਲਈਏ ਮਾਇੰਡ ਤਾਂ ਨਹੀਂ ਕਰੋਗੇ ਮੈਂ ਕਿਹਾ ਅਸੀਂ ਇੱਥੇ ਦੀ ਹਾਂ ਤੁਸੀਂ ਆ ਜਾਓ ਗੱਪਸ਼ਪ ਲਓ ਕੋਈ ਗੱਲ ਨਹੀਂ ਉਹ ਤਾਂ ਬੜੇ ਪਿਆਰ ਨਾਲ ਸਾਨੂੰ ਮਿਲਦੇ ਹੈਗੇ ਲੋਕ ਐਵੇਂ ਅਫਵਾਹ ਪਲਾਉਂਦੇ ਆ ਕਿ ਇੱਥੇ ਨਹੀਂ ਸਾਨੂੰ ਕੁਛ ਵੀ ਨਹੀਂ ਹੈ ਇੱਥੇ ਸਹੀ ਰਲ ਮਿਲ ਕੇ ਸਾਰਾ ਮਿਲ ਕੇ ਸਾਰਾ ਕੁਝ ਰਲ ਮਿਲ ਕੇ ਕਰ ਸਹੀ ਚਲੋ ਹੁਣ ਫਟਾਫਟ ਪੈਗਾਮ ਦੇ ਦੇ ਮੈਂ ਚਾਹ ਪੀ ਪੈਗਾਮ ਹੈ ਕਿ ਬਸ ਤੁਹਾਡਾ ਜਿਹੜਾ ਸ਼ੌਕ ਆ ਦਿਲਜੀਤ ਸਾਹਿਬ ਨੂੰ ਮੇਰਾ ਇਹੀ ਪੈਗਾਮ ਆ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਦੀ ਖੁਆਇਸ਼ ਪੂਰੀ ਕਰੋ ਇਹਨਾਂ ਨਾਲ ਫਿਲਮ ਬਣਾਓ ਨਨਕਾਣੀ ਵੀ ਤੁਹਾਡਾ ਵਾਲਾ ਵੀਜ਼ਾ ਲਵਾ ਦੇਵੇ ਤੁਸੀਂ ਆ ਜਾਓ ਇੱਥੇ ਨਾਲ ਵਿਜ਼ਿਟ ਕਰੋ ਨਾਲ ਇਹਨਾਂ ਨੂੰ ਮਿਲੋ ਜਿਹੜਾ ਤੁਹਾਡਾ ਫਿਲਮ ਦੀ ਗੱਲ ਆ ਫਿਲਮ ਹੀ ਜਿੰਨੀ ਜਲਦੀ ਰਿਲੀਜ਼ ਕਰ ਸਕਦੇ ਹੋ ਇਹਨਾਂ ਵਾਸਤੇ ਸਪੈਸ਼ਲ ਥੋੜ੍ਹਾ ਪੈਸੇ ਇਹਨਾਂ ਦੇ ਲਾ ਕੇ ਜਲਦੀ ਰਿਲੀਜ਼ ਕਰਵਾ ਦਿਓ ਬਰਾਤ ਜਾਂਦੀ ਹੈ ਬਰਾਤ ਜਾ ਕੇ ਅਗਲੇ ਦਿਨ ਨਿਕਾਹ ਪੜਾਇਆ ਜਾਂਦਾ ਅੱਛਾ ਨਿਕਾਹ ਤੋਂ ਵਾਪਸੀ ਆ ਕੇ ਫਿਰ ਵਲੀਮੇ ਦਾ ਸਿਸਟਮ ਹੁੰਦਾ ਅੱਛਾ ਠੀਕ ਹੈ ਤੇ ਚਲੋ ਮੈਨੂੰ ਤਾਂ ਕੋਈ ਵਿਆਹ ਤੇ ਬੁਲਾਉਂਦਾ ਹੀ ਨਹੀਂ ਕਿਹੜੀ ਸ਼ਰਤ ਨਿਉਂਦਰਾ 50,000 ਕਿਸ ਤਰੀਕ ਨੂੰ ਵਿਆਹ ਵਾ 24-25 ਮੈਂ ਉਦੋਂ ਬਹੁਤ ਬਿਜ਼ੀ ਹਾਂ ਤੁਹਾਡੇ ਵਿਆਹ ਤੇ ਮੈਂ ਹੋਣਾ ਹੀ ਨਹੀਂ ਪਾਕਿਸਤਾਨ 'ਚ ਅੱਛਾ ਮੇਰੇ ਵਿਆਹ ਤੇ ਉਹ ਤਾਂ ਨੇੜੇ ਹੀ ਹੈ ਨਾ 24 ਤਰੀਕ ਨੂੰ ਆਏ ਅੱਛਾ ਤੁਹਾਡੇ ਵਾਸਤੇ ਨਹੀਂ 50,000 ਆ ਲਾ ਰੋਲਾ ਹੈ ਆ ਜਾਂਗੀ ਮੈਂ ਵੇਲੀ ਆ ਜਾਂਗੀ ਹਾਂ ਪੈਸੇ ਤੋਂ ਬਿਨਾਂ ਆ ਜਾਣਾ ਹਾਂ ਚਲੋ ਬਹੁਤ ਸ਼ੁਕਰੀਆ ਜੀ ਵਧੀਆ ਹੋ ਗਿਆ